Number one, matter in our surrounding of class ninth science. Okay, let's start with the. As we look at the surrounding, we see a large variety of things with different shapes, sizes, textures. ਜਿੱਦਾਂ ਹੀ ਆਪਣੇ ਆਪਾਂ ਆਲੇ ਦੁਆਲੇ ਦੇਖਦੇ ਹਾਂ ਆਪਾਂ ਨੂੰ ਬਹੁਤ ਸਾਰੀਆਂ ਥਿੰਗਸ ਦਿਖਦੀਆਂ ਡਿਫਰੈਂਟ ਸ਼ੇਪਸ ਕਈ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਕਈ ਤਰ੍ਹਾਂ ਦੇ ਸਾਈਜ਼ ਹੈ ਅਤੇ ਕਈ ਤਰ੍ਹਾਂ ਦੇ ਉਹਨਾਂ ਦੇ ਉੱਪਰ ਟੈਕਸਚਰਸ ਵੀ ਹੈ everything in this universe is made up of a material which scientists have named matter ਹਰੇਕ ਚੀਜ਼ ਇਸ ਦੁਨੀਆ ਦੇ ਵਿੱਚ ਕਿਸੇ ਇਸ ਯੂਨੀਵਰਸ ਦੇ ਵਿੱਚ ਸਾਇੰਟਿਸਟ ਨੇ ਉਹਨਾਂ ਨੂੰ ਮੈਟਰ ਨਾਮ ਦਿੱਤਾ ਹੋਇਆ the air we breathe, the food we eat, stones, clouds, stars, plants, animals, even a small drop of a water or even a particle of a sand. Everything is a matter. ਹਰੇਕ ਚੀਜ਼ ਬਾਰੇ ਉਹ ਗੱਲ ਕਰਦੇ ਪਏ stones, clouds, stars, plants, animals ਇਹ ਸਾਰੀਆਂ ਚੀਜ਼ਾਂ ਮੈਟਰ ਦੀਆਂ ਹੀ ਬਣੀਆਂ ਹੋਈਆਂ ਆ we can also see as we look around that all the things mentioned above occupy space and have a mass ਆਪਾਂ ਇਹ ਵੀ ਚੀਜ਼ 'ਤੇ ਵੀ ਧਿਆਨ ਦੇਖ ਸਕਦੇ ਹਾਂ ਕਿ ਜਿੰਨੀਆਂ ਵੀ ਚੀਜ਼ਾਂ ਉੱਪਰ ਮੈਂਸ਼ਨ ਕੀਤੀਆਂ ਗਈਆਂ ਸੀ ਇਹ ਪਰਟੀਕੂਲਰ ਇਹਨਾਂ ਤੋਂ ਸਪੇਸ ਵੀ ਹੈ ਅਤੇ ਮਾਸ ਵੀ ਕੈਪਚਰ ਕਰਦੀਆਂ ਪਈਆਂ ਇਨ ਦੀ ਅਦਰ ਵਰਡਸ ਤੇ ਹੈ ਬੋਥ ਮਾਸ ਐਂਡ ਵੋਲਿਊਮ ਇਹਨਾਂ ਦੋਨਾਂ ਚੀਜ਼ਾਂ ਤੋਂ ਮਾਸ ਵੀ ਹੁੰਦਾ ਅਤੇ ਵੋਲਿਊਮ ਵੀ ਹੁੰਦਾ ਮਾਸ ਇਹਨਾਂ ਦਾ ਆਪਣਾ ਭਾਰ ਵੀ ਹੈ ਅਤੇ ਵੋਲਿਊਮ ਮਤਲਬ ਇਹ ਕਿਸੇ ਚੀਜ਼ ਨੂੰ ਕਿੰਨਾ ਜ਼ਿਆਦਾ ਹੋਲਡ ਕਰ ਸਕਦੀਆਂ ਆਪਣੇ ਅੰਦਰ ਦੇ ਵਿੱਚ ਮਤਲਬ ਕਿੰਨੀ ਜ਼ਿਆਦਾ ਇਹਨਾਂ ਦਾ ਵੋਲਿਊਮ ਹੈ Since early times, humans have been trying to understand their surroundings. Early Indian philosopher classified matter. Early Indian philosopher classified matters in the form of five basic elements. The Panch Tattva. Panch Tattva ਤੁਸੀਂ ਪਹਿਲਾਂ ਵੀ ਵਰਡ ਸੁਣਿਆ ਹੋਣਾ ਜਿੱਦਾਂ air, earth, fire, sky and water. ਠੀਕ ਹੈ ਇਹਨਾਂ ਚੀਜ਼ਾਂ ਤੋਂ ਹੀ ਕਿਆ ਮੰਨਿਆ ਜਾਂਦਾ ਹੈ ਕਿ ਕੀ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਅਕੋਰਡਿੰਗ ਟੂ them everything living or non living was made up of these five basic elements ਉਹ ਕਹਿੰਦੇ ਸੀ ਕਿ ਪਹਿਲੇ ਜਿਹੜੇ ਐਲੀਮੈਂਟ ਸੀ ਲਿਵਿੰਗ ਜਾਂ ਨੋਨ ਲਿਵਿੰਗ ਜ਼ਿੰਦਾ ਜਾਂ ਨਾ ਜ਼ਿੰਦਾ ਜਿਹੜੇ ਹੁੰਦੇ ਸੀ ਸਾਰੀਆਂ ਚੀਜ਼ਾਂ ਇਹਨਾਂ ਨਾਲ ਹੀ ਬਣੀਆਂ ਹੋਈਆਂ Ancient Greek philosopher had arrived at a similar classification of matter Ancient Greek philosophers ਸੀ ਜਿਹੜੇ ਉਹ ਵੀ ਇਸੇ ਹੀ classification ਦੇ ਘੁੰਮ ਫਿਰਾ ਕੇ ਆ ਗਏ ਸੀ Modern day scientists have evolved two types of classification of matter based on their physical properties and chemical nature ਹੁਣ ਜਿਹੜੇ ਅੱਜ ਕੱਲ੍ਹ ਦੇ ਸਾਇੰਟਿਸਟ ਆ ਦੋ ਤਰ੍ਹਾਂ ਨਾਲ ਕਲਾਸੀਫਿਕੇਸ਼ਨ ਕਰਦੇ ਹੁੰਦੇ ਇੱਕ ਤਾਂ ਫਿਜ਼ੀਕਲ ਪ੍ਰੋਪਰਟੀਜ਼ ਮਤਲਬ ਚੀਜ਼ ਦੇਖਣ ਦੇ ਵਿੱਚ ਕਿੱਦਾਂ ਦੀ ਲੱਗਦੀ ਦੂਸਰੀ ਕੈਮੀਕਲ ਉਹਦੀ ਨੇਚਰ ਕੀ ਹੈ ਕੈਮੀਕਲ ਨੂੰ ਕਿਹੜੀਆਂ ਕੈਮੀਕਲ ਪ੍ਰੋਪਰਟੀਜ਼ ਉਹ ਹੋਲਡ ਕਰਦੀਆਂ ਪਈਆਂ ਇਨ ਦਿਸ ਚੈਪਟਰ ਵੀ ਸ਼ੈਲ ਲਰਨ ਅਬਾਊਟ ਦੀ ਮੈਟਰ ਬੇਸਡ ਔਨ ਇਟਸ ਫਿਜ਼ੀਕਲ ਪ੍ਰੋਪਰਟੀ ਕੈਮੀਕਲ ਐਸਪੈਕਟ ਆਫ ਮੈਟਰ will be taken up in subsequent chapters ਇਸ ਚੈਪਟਰ ਦੇ ਵਿੱਚ ਆਪਾਂ ਫਿਜ਼ੀਕਲ ਪ੍ਰੋਪਰਟੀਜ਼ ਬਾਰੇ ਮੇਨ ਪੜਾਂਗੇ ਕੈਮੀਕਲ ਜਿਹੜੀ ਐਸਪੈਕਟਸ ਹੈ ਉਹ ਅਗਲੇ ਚੈਪਟਰਸ ਦੇ ਵਿੱਚ ਪੜਾਂਗੇ ਫਿਜ਼ੀਕਲ ਨੇਚਰ ਆਫ ਮੈਟਰ ਇਜ਼ ਮੇਡ ਅਪ ਆਫ ਪਾਰਟੀਕਲਸ ਠੀਕ ਹੈ ਜਿਹੜਾ ਮੈਟਰ ਹੁੰਦਾ ਉਹ ਹਮੇਸ਼ਾ ਇੱਕ ਪਾਰਟੀਕਲਸ ਦੇ ਨਾਲ ਹੀ ਬਣਿਆ ਜਾਂਦਾ ਹੈ ਫॉर ਅ ਲੌਂਗ ਟਾਈਮ ਟੂ ਸਕੂਲਸ ਆਫ ਅ ਥਾਟ ਪ੍ਰੀਵੇਲਡ ਰਿਗਾਰਡਿੰਗ ਇਨ ਨੇਚਰ ਆਫ ਮੈਟਰ ਕਾਫੀ ਟਾਈਮ ਤੋਂ ਦੋ ਪ੍ਰਿੰਸੀਪਲ ਜਾਂ ਦੋ ਚੀਜ਼ਾਂ ਨੂੰ ਉਹ ਮੰਨਦੇ ਹੁੰਦੇ ਪਏ ਸੀ ਠੀਕ ਹੈ ਕਿਹੜੀਆਂ ਸੀ ਵਨ ਸਕੂਲ ਬਿਲੀਵਡ ਮੈਟਰ ਟੂ ਬੀ ਅ ਕੰਟੀਨਿਊਸ ਲਾਈਕ ਅ ਬਲੌਕ ਆਫ ਅ ਵੁੱਡ ਇੱਕ ਪ੍ਰਿੰਸੀਪਲ ਕੀ ਮੰਨਦਾ ਸੀ ਜਾਂ ਇੱਕ ਸਕੂਲ ਕੀ ਮੰਨਦਾ ਪਿਆ ਸੀ ਕਿ ਜਿਹੜਾ ਮੈਟਰ ਹੈ ਕੋਈ ਵੀ ਆਪਣੇ ਕੋਲ ਕੋਈ ਵੀ ਆਬਜੈਕਟ ਹੈ ਠੀਕ ਹੈ ਉਹ ਇੱਕ ਪਰਟੀਕੂਲਰ ਇੱਕ ਬਲੌਕ ਦੇ ਵਿੱਚ ਹੁੰਦਾ ਉਹਦੇ ਵਿੱਚ ਕੋਈ ਵੀ ਪਾਰਟੀਕਲਸ ਨਹੀਂ ਹੁੰਦੇ ਵੇਅਰ ਇਜ਼ ਦਾ ਅਦਰ ਥੋਟ ਦੈਟ ਦਾ ਮੈਟਰ ਵਾਜ਼ ਮੇਡ ਅਪ ਆਫ ਅ ਪਾਰਟੀਕਲਸ ਲਾਈਕ ਸੈਂਡ ਅਤੇ ਦੂਸਰਾ ਕੀ ਮੰਨਦਾ ਪਿਆ ਸੀ ਕਿ ਜਿਹੜੀ ਹਰ ਇੱਕ ਪਾਰਟੀਕਲ ਹੈ ਉਹ ਸੈਂਡਸ ਦੇ ਨਾਲ ਛੋਟੇ ਛੋਟੇ ਪਾਰਟੀਕਲਸ ਦੇ ਨਾਲ ਬਣਿਆ ਹੁੰਦਾ ਹੈ Let us perform an activity to decide about the nature of a matter. Is it a continuous or particular? ठीक है इस ਵਿੱਚ ਹੁਣ ਆਪਾਂ ਐਕਟੀਵਿਟੀ ਪਰਫਾਰਮ ਕਰਾਂਗੇ ਜਿਸ ਤੋਂ ਆਪਾਂ ਪਤਾ ਲੱਗੂਗਾ ਕਿ ਇਹ ਕੰਟੀਨਿਊਸ ਹੁੰਦਾ ਕਿ ਪਾਰਟੀਕੂਲੇਟ ਹੁੰਦਾ ਆ Okay, activity number 1.1 take a 100 milliliter beaker fill half the beaker with water and mark the level of the water dissolve some salt or sugar with the help of a glass rod observe any change in the water level ਕੁਛ ਨਹੀਂ ਕਰਨਾ ਇੱਕ 100 ਮਿਲੀਲੀਟਰ ਦਾ ਵਾਟਰ ਬੀਕਰ ਲੈਣਾ ਜਿੱਦਾਂ ਤੁਹਾਡੇ ਸਾਹਮਣੇ ਬਣਿਆ ਹੋਇਆ ਅਤੇ ਉਹਦੇ ਵਿੱਚ ਆਪਾਂ ਸੋਲਟ ਜਾਂ ਖੰਡ ਕੋਈ ਵੀ ਘੋਲ ਦੇਣਾ ਜਦੋਂ ਆਪਾਂ ਸੋਲਟ ਜਾਂ ਖੰਡ ਉਹਦੇ ਵਿੱਚ ਘੋਲਿਆ ਅਤੇ ਉਹਦੇ ਵਿੱਚ ਆਪਾਂ ਪਹਿਲਾਂ 100 ਮਿਲੀਲੀਟਰ ਦਾ ਬੀਕਰ ਲਿਆ ਉਹਨੂੰ 50 ਮਿਲੀਲੀਟਰ ਹਾਫ ਭਰ ਲੈਣਾ ਠੀਕ ਹੈ ਬਾਅਦ ਵਿੱਚ ਉਹਦੇ ਵਿੱਚ ਸੋਲਟ ਜਾਂ ਵਾਟਰ ਨੂੰ ਆਪਾਂ
ਵਿੱਚ ਪਾ ਦੇਣਾ ਉਹਦੇ। ਸੋਲਟ ਜਾਂ ਵਾਟਰ ਨੂੰ ਪਾਉਣ 'ਤੇ ਆਪਾਂ ਜਦੋਂ ਘੋਲਣਾ ਆ, ਕੀ ਪਾਣੀ ਆਪਣਾ ਰਾਈਜ਼ ਅਪ ਹੋ ਜਾਣਾ, ਪਾਣੀ ਉੱਪਰ ਆ ਜਾਣਾ ਆ ਉਹਦੇ? ਨਹੀਂ, ਬਿਲਕੁਲ ਨਹੀਂ, ਉਹਦਾ ਬਿਲਕੁਲ ਵੀ ਲੈਵਲ ਚੇਂਜ ਨਹੀਂ ਹੋਣਾ। ਇੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਪਿਆ ਕਿ ਜਿਹੜਾ ਪਾਣੀ ਸੀ, ਪਾਣੀ ਦੇ ਛੋਟੇ ਛੋਟੇ ਪਾਰਟੀਕਲ ਸੀ। ਜਦੋਂ ਆਪਾਂ ਸੋਲਟ ਉਹਦੇ ਵਿੱਚ ਘੋਲਿਆ, ਪਾਣੀ ਦੇ ਵਿੱਚ ਜਿਹੜੇ ਛੋਟੇ ਛੋਟੇ ਪਾਰਟੀਕਲ ਸੀ ਉਹਨਾਂ ਵਿੱਚ ਥੋੜ੍ਹੀ ਥੋੜ੍ਹੀ ਸਪੇਸ ਸੀ, ਜਿੱਦਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਆਪਣੇ ਡਾਇਗਰਾਮ ਦੇ ਵਿੱਚ। ਉਹ ਛੋਟੀ ਛੋਟੀ ਸਪੇਸ ਜਿਹੜੀ ਆ ਉਹਨਾਂ ਨੇ ਸੋਲਟ ਜਾਂ ਸ਼ੂਗਰ ਨੇ ਆਪਣੀ ਜਗ੍ਹਾ ਘੇਰ ਲਈ। ਇਨ ਆਰਡਰ ਟੂ ਆਨਸਰ ਦਿਸ ਕੁਐਸਚਨ ਵੀ ਨੀਡ ਟੂ ਯੂਜ਼ ਦਾ ਆਈਡੀਆ ਦੈਟ ਮੈਟਰ ਇਜ਼ ਮੇਡ ਅਪ ਆਫ ਅ ਪਾਰਟੀਕਲ। ਹੁਣ ਇਹਨਾਂ ਕੁਐਸਚਨਸ ਦਾ ਆਨਸਰ ਕਰਨ ਲਈ ਆਪਾਂ ਨੂੰ ਕੀ ਮੰਨਣਾ ਪਊਗਾ ਕਿ ਜਿਹੜਾ ਮੈਟਰ ਹੁੰਦਾ ਉਹ ਹਮੇਸ਼ਾ ਇੱਕ ਪਾਰਟੀਕਲਸ ਦੇ ਨਾਲ ਬਣਿਆ ਹੁੰਦਾ, ਜਿੱਦਾਂ ਆਪਾਂ ਹੁਣੇ ਦੇਖਿਆ। ਬਟ what was there in a spoon, salt or sugar, now has spread throughout the water। ਠੀਕ ਹੈ ਜੀ, ਉਹਦੇ ਵਿੱਚ ਆਪਣੇ ਤੋਂ ਸੋਲਟ ਜਾਂ ਸ਼ੂਗਰ ਸੀ, ਉਹ ਦੋਨੇ ਚੀਜ਼ਾਂ ਦੇ ਵਿੱਚੋਂ ਜਿਹੜਾ ਵੀ ਆਪਾਂ ਲਿਆ ਗਿਆ ਸੀ ਉਹ ਹੁਣ ਸਪਰੈਡ ਹੋ ਚੁੱਕਾ ਹੈ ਪਾਣੀ ਦੇ ਵਿੱਚ। when we dissolve salt in water, the particles of salt get dissolved in spaces between particles of water। ਠੀਕ ਹੈ, ਉਹੀ ਗੱਲ ਕਹਿੰਦੇ ਪਏ ਕਿ ਜਦੋਂ ਆਪਾਂ ਪਾਣੀ ਦੇ ਵਿੱਚ ਆਪਣੇ ਸੋਲਟ ਨੂੰ ਘੋਲਿਆ ਤੇ ਆਪਣੇ ਜਿਹੜੇ ਪਾਰਟੀਕਲ ਸੀ ਛੋਟੇ ਛੋਟੇ, ਉਹ ਡਿਸਟਰੀਬਿਊਟ ਹੋ ਚੁੱਕੇ ਆ ਸਾਰੇ ਵਿੱਚ ਉਹਦੇ। ਹਾਊ ਸਮੋਲ ਆਰ ਥੀਸ ਪਾਰਟੀਕਲਸ ਆਫ ਮੈਟਰ। ਠੀਕ ਹੈ, ਹੁਣ ਗੱਲ ਕਰਾਂਗੇ ਕਿ ਪਾਰਟੀਕਲਸ ਆਫ ਮੈਟਰ ਕਿੰਨੇ ਜ਼ਿਆਦਾ ਛੋਟੇ ਹੈ। ਓਕੇ, ਐਕਟੀਵਿਟੀ ਨੰਬਰ 1.2, take 2 to 3 crystals of potassium permanganate and dissolve them in a 100 milliliter of water। ਆਪਾਂ ਪੋਟਾਸ਼ੀਅਮ ਪਰਮੈਂਗਨੇਟ ਦੇ 2 ਜਾਂ 3 ਕ੍ਰਿਸਟਲਸ ਲੈਣੇ। ਪੋਟਾਸ਼ੀਅਮ ਪਰਮੈਂਗਨੇਟ ਇੱਕ ਕੰਪਾਊਂਡ ਹੁੰਦਾ ਕੈਮਿਸਟਰੀ ਲੈਬ ਦੇ ਵਿੱਚ, ਇਹ ਪਰਪਲ ਇਨ ਕਲਰ ਹੁੰਦਾ ਹੈ ਤੁਹਾਡੇ ਕੋਲ, ਜਿੱਦਾਂ ਆਪਣੇ ਕੋਲ ਗਲੂਕੋਨ ਡੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨਾ, ਟੈਂਗ ਦੇਖਿਆ ਹੋਣਾ ਸਾਰਿਆਂ ਨੇ, ਉੱਦਾਂ ਦੀ ਹੀ ਫਾਰਮ ਦੇ ਵਿੱਚ ਹੁੰਦਾ, ਬਟ ਇਹ ਪਰਪਲ ਇਨ ਕਲਰ ਹੁੰਦਾ। ਇਹਨੂੰ ਆਪਾਂ 100 ਮਿਲੀਲੀਟਰ ਪਾਣੀ ਦੇ ਵਿੱਚ ਘੋਲ ਲੈਣਾ ਹੈ। ਟੇਕ ਆਊਟ, ਓਕੇ, ਆਪਾਂ ਕੁਛ ਨਹੀਂ ਹੈ, ਮੈਂ ਤੁਹਾਨੂੰ ਪੂਰਾ ਐਕਟੀਵਿਟੀ ਸਮਝਾ ਦਿੰਦਾ। ਇੱਦਾਂ ਹੀ 5 ਆਪਾਂ ਬੀਕਰਸ ਲਏ। ਠੀਕ ਹੈ, 5 ਬੀਕਰਸ ਆਪਾਂ ਲੈ ਕੇ ਇਹ ਫਸਟ ਵਾਲ ਦੇ ਵਿੱਚ ਆਪਾਂ ਦੇਖ ਸਕਦੇ ਇਸ ਵਿੱਚ ਕਿ ਆਪਾਂ ਇੱਕ 100 ਮਿਲੀਲੀਟਰ ਦਾ ਪਾਣੀ ਲਿਆ। ਸੈਕਿੰਡ ਦੇ ਵਿੱਚ ਆਪਾਂ 2 ਜਾਂ 3 ਕ੍ਰਿਸਟਲਸ ਪੋਟਾਸ਼ੀਅਮ ਪਰਮੈਂਗਨੇਟ ਦੇ ਐਡ ਕਰ ਦਿੱਤੇ। ਠੀਕ ਹੈ, 100 ਮਿਲੀਲੀਟਰ ਦੇ ਵਿੱਚ ਇਹਦੇ ਵਿੱਚ ਆਪਾਂ ਛੋਟੇ ਜਿਹੇ ਕ੍ਰਿਸਟਲਸ ਐਡ ਕਰ ਦਿੱਤੇ। ਇਹਦੇ ਵਿੱਚੋਂ ਜਿਹੜੀਆਂ ਅਗਲੇ ਆਪਾਂ ਲੈਣੇ ਸੀ ਸਾਰੇ ਬੀਕਰਸ, ਇਹਨਾਂ ਵਿੱਚ 90 ml ਆਪਾਂ ਪਾਣੀ ਪਾਉਣਾ ਆ, 90 ml ਪਾਣੀ ਹੀ ਪਾਉਣਾ। ਹੁਣ 10 ml ਜਿਹੜਾ ਆਹ ਵਾਲਾ ਸੀ ਇਹਦੇ ਵਿੱਚੋਂ ਕੱਢ ਕੇ ਇਹਦੇ ਵਿੱਚ ਸ਼ਿਫਟ ਕਰ ਦੇਣਾ, ਫਿਰ 10 ml ਇਹਦੇ ਵਿੱਚੋਂ ਕੱਢ ਕੇ ਇਹਦੇ ਵਿੱਚ ਸ਼ਿਫਟ ਕਰ ਦੇਣਾ, 10 ml ਇਹਦੇ ਵਿੱਚੋਂ ਕੱਢ ਕੇ ਸ਼ਿਫਟ ਕਰ ਦੇਣਾ। ਫਿਰ ਆਪਾਂ ਕੀ ਦੇਖਾਂਗੇ ਕਿ ਉਹਦਾ ਕਲਰ ਹੈ ਜਿਹੜਾ ਹੌਲੀ ਹੌਲੀ ਫੇਂਟ ਹੋਈ ਜਾਂਦਾ ਪਿਆ, ਪਰ ਹਜੇ ਤੱਕ ਉਹ ਪੂਰੀ ਤਰ੍ਹਾਂ ਗਿਆ ਨਹੀਂ ਹੈ। ਠੀਕ ਹੈ, ਦਿਸ ਐਕਸਪੈਰੀਮੈਂਟ ਸ਼ੋਜ਼ ਦੈਟ ਅ ਫਿਊ ਕ੍ਰਿਸਟਲਸ ਆਫ ਪੋਟਾਸ਼ੀਅਮ ਪਰਮੈਂਗਨੇਟ ਕੈਨ ਕਲਰ ਅ ਲਾਰਜ ਵੋਲੀਅਮ ਆਫ ਵਾਟਰ। ਆਪਾਂ ਹੁਣ ਇੱਥੋਂ ਦੇਖ ਸਕਦੇ ਦੋ ਜਾਂ 3 ਕ੍ਰਿਸਟਲਸ ਆਪਾਂ ਪਾਏ ਸੀ ਪਾਣੀ ਦੇ ਵਿੱਚ, ਉਹਦੇ ਨਾਲ ਵੀ ਆਪਣਾ ਜਿਹੜਾ ਸਾਰਾ ਪੂਰੀ ਤਰ੍ਹਾਂ ਕਲਰ ਚੇਂਜ ਹੋ ਚੁੱਕਾ ਸੀ। ਸੋ ਵੀ ਕਨਕਲੂਡ ਦੈਟ ਦੇयर ਮਸਟ ਬੀ ਅ ਮਿਲੀਅਨਸ ਆਫ tiny particles in just one crystal of potassium permanganate which keep on dividing themselves into smaller and smaller particles। ਹੁਣ ਉਹ ਗੱਲ ਕਰਦੇ ਪਏ ਕਿ ਬਹੁਤ ਸਾਰੇ ਥੋੜਾ ਪੋਟਾਸ਼ੀਅਮ ਪਰਮੈਂਗਨੇਟ ਵੀ ਬਹੁਤ ਲਾਰਜ ਅਮਾਊਂਟ ਆਫ ਵੋਲੀਅਮ ਆਫ ਵਾਟਰ ਨੂੰ ਵੀ ਉਹਦਾ ਕਲਰ ਚੇਂਜ ਕਰ ਦਿੱਤਾ ਆ। ਸੋ ਆਪਾਂ ਕਨਕਲੂਡ ਕਰ ਸਕਦੇ ਇੱਕ ਛੋਟੇ ਜਿਹੇ ਕ੍ਰਿਸਟਲਸ ਦੇ ਵਿੱਚ ਵੀ ਮਿਲੀਅਨਸ ਆਫ ਟਾਈਨੀ ਪਾਰਟੀਕਲ ਸੀ, ਤਾਂ ਹੀ ਉਹਨੇ ਉਹਦਾ ਕਲਰ ਚੇਂਜ ਕਰ ਦਿੱਤਾ। ਪੋਟਾਸ਼ੀਅਮ ਪਰਮੈਂਗਨੇਟ ਦੇ ਵਿੱਚ ਕਿੰਨੇ ਜ਼ਿਆਦਾ ਸੀ। ਠੀਕ ਹੈ, the same activity can be done using the 2 milliliter of Dettol instead of potassium permanganate। the smell can be detected even of repeated dilution। ਠੀਕ ਹੈ, ਹੁਣ ਇਹ ਗੱਲ ਕਰਦੇ ਪਏ ਕਿ ਆਪਾਂ ਡੈਟੋਲ ਨਾਲ ਵੀ ਇਹ ਚੀਜ਼ ਕਰ ਸਕਦੇ ਸੀ, ਬਟ ਡੈਟੋਲ ਦੇ ਵਿੱਚ ਆਪਾਂ ਨੂੰ ਸਮੈਲ ਲੈਣੀ ਪੈਣੀ ਸੀ ਰਾਈਦਰ ਦੈਨ ਕਲਰ ਨਾਲੋਂ। ਠੀਕ ਹੈ, ਜਿੱਦਾਂ ਹੁਣ ਆਪਾਂ ਨੂੰ ਕਲਰ ਦਿਖਦਾ ਪਿਆ ਸੀ ਉਹਦੇ ਵਿੱਚ ਆਪਾਂ ਨੂੰ ਸਮੈਲ ਆਈ ਜਾਣੀ ਸੀ, ਪਰ ਸਮੈਲ ਟਾਈਮ ਦੇ ਨਾਲ ਘਟਣੀ ਵੀ ਸੀ ਕਿਉਂਕਿ ਉਹਦੀ ਪਾਰਟੀਕਲਸ ਘਟਦੇ ਪਏ ਸੀ। ਓਕੇ, ਪਾਣੀ ਦੇ ਵਿੱਚ। ਓਕੇ, ਕਰੈਕਟਰਿਸਟਿਕਸ ਆਫ ਪਾਰਟੀਕਲਸ ਆਫ ਮੈਟਰ। ਪਾਰਟੀਕਲਸ ਆਫ ਮੈਟਰ ਹੈਵ ਸਪੇਸਿਸ ਬਿਟਵੀਨ them। ਠੀਕ ਹੈ, ਪਾਰਟੀਕਲ ਜਿਹੜੇ ਮੈਟਰ ਦੇ ਹੁੰਦੇ ਨੇ ਉਹ ਸਪੇਸ ਹੁੰਦੀ ਹੈ ਵਿੱਚ। ਦੇਖੋ ਕਿੱਦਾਂ ਇਨ ਐਕਟੀਵਿਟੀਜ਼ 1.1 ਐਕਟੀਵਿਟੀ 1.2 we saw that the particles of sugar, salt, Dettol or potassium permanganate got evenly distributed in water। Similarly, when we make a tea, coffee or lemonade, particles of one type of matter get into the spaces between the particles of the other। ਉਹੀ ਗੱਲ ਕਰਦੇ ਪਏ, ਜਦੋਂ ਵੀ ਆਪਾਂ ਕੋਈ ਚੀਜ਼ ਪਾਣੀ ਦੇ ਵਿੱਚ ਆਪਾਂ ਨਮਕ ਘੋਲਿਆ ਸੀ, ਡੈਟੋਲ ਘੋਲ ਲਿਆ, ਪੋਟਾਸ਼ੀਅਮ ਪਰਮੈਂਗਨੇਟ ਘੋਲ ਲਿਆ, ਜਾਂ ਹੋਰ ਵੀ ਚੀਜ਼ ਆਪਾਂ ਜਿਹੜੀ ਵੀ ਘੋਲਦੇ ਹਾਂ ਉਹ ਈਵਨਲੀ ਡਿਸਟਰੀਬਿਊਟ ਹੋ ਜਾਂਦੀ ਹੈ। ਇਹ ਨਹੀਂ ਹੈ ਕਿ ਪਾਣੀ ਦੇ ਪਰਟੀਕੂਲਰ ਏਰੀਆ ਦੇ ਵਿੱਚ ਸੋਲਟ ਜ਼ਿਆਦਾ ਹੁੰਦਾ, ਪਾਣੀ ਦੇ ਪਰਟੀਕੂਲਰ ਏਰੀਆ ਵਿੱਚ ਸੋਲਟ ਘੱਟ ਹੁੰਦਾ, ਆਪਣੇ ਆਪ ਹੀ ਈਵਨਲੀ ਡਿਸਟਰੀਬਿਊਟ ਹੋ ਜਾਂਦੀ। ਇਸ ਕਰਕੇ ਆਪਾਂ ਕਹਿ ਸਕਦੇ ਕਿ ਪਾਰਟੀਕਲਸ ਹੈਵ ਅ ਮੈਟਰ, ਜਿਹਨਾਂ ਦੇ ਵਿੱਚ ਸਪੇਸ ਹੁੰਦੀ ਹੈ, ਪਾਰਟੀਕਲਸ ਆਫ ਅ ਮੈਟਰ ਹੈਵ ਅ ਸਪੇਸ ਇਨ ਬਿਟਵੀਨ ਦੈਮ, ਅਤੇ ਉਹਦੇ ਵਿੱਚ ਵੀ ਸਪੇਸ ਵੀ ਹੁੰਦੀ ਹੈ, ਇਕੁਅਲ ਸਪੇਸ ਹੁੰਦੀ ਹੈ ਸਾਰਿਆਂ ਦੇ ਵਿੱਚ। ਠੀਕ ਹੈ, ਇਹ ਮੈਂ ਕਹਿਣਾ ਚਾਹੁੰਦਾ। ਓਕੇ,
ਜਦੋਂ ਵੀ ਆਪਾਂ ਟੀ ਬਣਾਈ ਦੀ, ਕੌਫੀ ਬਣਾਈ ਦੀ ਜਾਂ ਨਿੰਬੂ ਪਾਣੀ ਬਣਾਈ ਦਾ ਲੈਮੋਨਾਈਡ, ਉਹਦੇ ਵਿੱਚ ਵੀ ਇਹੀ ਪ੍ਰੋਪਰਟੀ ਹੋਲਡ ਕਰਦੀ ਪਈ ਕਿ ਸਾਰਿਆਂ ਦੇ ਵਿੱਚ ਇਕੁਅਲ ਡਿਸਟੈਂਸ ਦੇ ਉੱਪਰ ਸਾਈਜ਼ ਹੁੰਦਾ ਆ, ਮਤਲਬ ਇਕੁਅਲ ਡਿਸਟੈਂਸ 'ਤੇ ਹੁੰਦੇ ਆ, ਇਸ ਕਰਕੇ ਉਹ ਈਜ਼ੀਲੀ ਘੁਲ ਜਾਂਦੇ। ਦਿਸ ਸ਼ੋਜ਼ ਦੈਟ ਦੇयर ਇਜ਼ ਅ ਇਨਫ ਸਪੇਸ ਬਿਟਵੀਨ ਦੀ ਪਾਰਟੀਕਲਸ ਆਫ ਮੈਟਰ। ਇਹਨਾਂ ਇਹ ਵੀ ਪਤਾ ਲੱਗਦਾ ਕਿ ਉਹਨਾਂ ਵਿੱਚ ਪਰਟੀਕੂਲਰ ਜਗ੍ਹਾ ਹੁੰਦੀ ਹੈ ਜਿਹੜੇ ਪਾਰਟੀਕਲਸ ਆਫ ਮੈਟਰ ਦੇ, ਇਸ ਕਰਕੇ ਉਹ ਆਲੇ ਦੁਆਲੇ ਆਪਣੇ ਨਾਲ ਡਿਫਿਊਜ਼ਨ ਕਰ ਜਾਂਦੇ ਆ, ਠੀਕ ਹੈ, ਬਸ ਘੁਲ ਜਾਂਦੇ ਆ। ਓਕੇ, ਪਾਰਟੀਕਲਸ ਆਫ ਮੈਟਰ ਆਰ ਕੰਟੀਨਿਊਸਲੀ ਮੂਵਿੰਗ। ਸੈਕਿੰਡ ਟੌਪਿਕ ਇਜ਼ ਇਹਦੇ ਵਿੱਚ ਗੱਲ ਕਰਦੇ ਪਏ ਕਿ ਜਿਹੜੇ ਪਾਰਟੀਕਲਸ ਆਫ ਮੈਟਰ ਹੁੰਦੇ ਉਹ ਹਮੇਸ਼ਾ ਮੂਵ ਕਰਦੇ ਰਹਿੰਦੇ। ਹੁਣ ਕਿੱਦਾਂ ਪਤਾ ਲਗਾ ਸਕਦੇ ਆਪਾਂ? ਐਕਟੀਵਿਟੀਜ਼ ਰਾਹੀਂ। ਐਕਟੀਵਿਟੀ ਨੰਬਰ 1.3, ਪੁੱਟ ਐਨ ਅਨਲਿਟ incense stick in a corner of your class. How close do you have to go near it so as to get its smell? ਕੁਛ ਨਹੀਂ ਕਹਿੰਦੇ ਪਏ, ਆਪਾਂ ਇੱਕ ਮੋਮਬੱਤੀ ਕਹਿੰਦਾ ਪਿਆ, ਆਪਾਂ ਇੱਕ ਅਗਰਬੱਤੀ ਲੈਣੀ ਹੈ। ਅਗਰਬੱਤੀ ਨੂੰ ਲੈ ਕੇ ਕਲਾਸਰੂਮ ਦੇ ਕੋਰਨਰ ਦੇ ਵਿੱਚ ਲਗਾ ਦੇਣਾ, ਠੀਕ ਹੈ। ਹਜੇ ਉਹਨੂੰ ਬਰਨ ਨਹੀਂ ਕਰਨਾ, ਹਜੇ ਸਿੰਪਲ ਇੱਦਾਂ ਹੀ ਜਿੱਦਾਂ ਅਗਰਬੱਤੀ ਹੁੰਦੀ ਉੱਦਾਂ ਹੀ ਰੱਖ ਦੇਣਾ ਉਹਨੂੰ, ਠੀਕ ਹੈ। ਅਤੇ ਆਪਾਂ ਨੂੰ ਕਿੰਨੀ ਕੋਲ ਉਹਦੇ ਜਾਣਾ ਪਊਗਾ ਕਿ ਆਪਾਂ ਨੂੰ ਉਹਦੀ ਸਮੈਲ ਆਵੇ? ਅਫਕੋਰਸ ਉਹਨੂੰ ਆਪਣੇ ਬਿਲਕੁਲ ਨੱਕ ਦੇ ਕੋਲ ਲੈ ਕੇ ਆਉਣਾ ਪਊਗਾ, ਫਿਰ ਹੀ ਉਹਦੀ ਸਮੈਲ ਆਊਗੀ, ਠੀਕ ਹੈ। ਹੁਣ ਇਹ ਦੂਸਰਾ ਅੱਗੇ ਕਹਿੰਦੇ ਪਏ ਕਿ ਉਹਨੂੰ ਜਲਾ ਦਿਓ, ਬਰਨ ਕਰ ਦਿਓ ਥੋੜ੍ਹਾ ਜਿਹਾ। ਜਿਹਦੇ 'ਚ ਬਰਨ ਕਰਕੇ ਆਪਾਂ ਕਲਾਸ ਦੇ ਜਿਹੜੇ ਮਰਜ਼ੀ ਕੋਰਨਰ ਦੇ ਵਿੱਚ ਚਲੇ ਜਾਈਏ, ਆਪਾਂ ਨੂੰ ਪੂਰੀ ਕਲਾਸ ਦੇ ਵਿੱਚ ਹੀ ਉਹਦੀ ਸਮੈਲ ਆਉਣੀ ਸਟਾਰਟ ਹੋ ਜਾਣੀ ਹੈ। ਇੱਥੇ ਆਪਾਂ ਨੂੰ ਕੀ ਪਤਾ ਲੱਗਦਾ ਪਿਆ ਕਿ ਜਦੋਂ ਆਪਾਂ ਬਰਨ ਕੀਤਾ ਜਾਂ ਤੇ ਜਦੋਂ ਟੈਂਪਰੇਚਰ ਵਧਾਇਆ, ਉਦੋਂ ਉਹਦੇ ਪਾਰਟੀਕਲ ਸੀ ਜਿਹੜੇ એનર્ਜੀ ਦੇ ਵਿੱਚ ਆ ਗਏ। એનર્ਜੀ ਦੇ ਵਿੱਚ ਹੋਣ ਨਾਲੋਂ ਜ਼ਿਆਦਾ ਐਕਟੀਵਿਟੀ ਜਾਂ ਜ਼ਿਆਦਾ ਤੇਜ਼ ਮੂਵ ਕਰਨਾ ਸਟਾਰਟ ਕਰ ਗਏ, ਇਸ ਕਰਕੇ ਪੂਰੀ ਕਲਾਸ ਦੇ ਵਿੱਚ ਉਹ ਸਮੈਲ ਆਉਂਦੀ ਪਈ ਸੀ। ਐਕਟੀਵਿਟੀ ਨੰਬਰ 1.4, 2 ਗਲਾਸ ਬੀਕਰਸ ਲੈਣੇ ਆਪਾਂ ਇਹਦੇ ਵਿੱਚ, ਠੀਕ ਹੈ। 2 ਗਲਾਸ ਬੀਕਰਸ filled with the water, put a drop of blue red ink slowly and carefully along the sides of the water beaker and honey in the same way in the second beaker. ਕੁਛ ਨਹੀਂ ਕਹਿੰਦੇ ਪਏ, 2 ਬੀਕਰਸ ਲੈਣੇ ਆਪਾਂ, ਇੱਕ ਦੇ ਵਿੱਚ ਇੰਕ ਪਾ ਲੈਣੀ ਹੈ ਬਲੂ ਜਾਂ ਰੈੱਡ ਕਲਰ ਦੀ, ਠੀਕ ਹੈ। ਦੂਸਰੇ ਦੇ ਵਿੱਚ ਆਪਾਂ ਹਨੀ ਪਾ ਦੇਣਾ। ਉਹਨਾਂ ਨੂੰ ਆਪਾਂ ਘੋਲਣਾ ਨਹੀਂ ਹੈ, ਉਹਨਾਂ ਨੂੰ ਜਸਟ ਲੀਵ them undisturbed in your house or in a corner of your class, ਠੀਕ ਹੈ। ਜਾਂ ਤੈਨੂੰ ਘਰ ਦੇ ਵਿੱਚ ਜਾਂ ਕਲਾਸ ਦੇ ਵਿੱਚ ਉਹਨੂੰ ਅਨਡਿਸਟਰਬਡ ਰੱਖ ਦਿਓ, ਠੀਕ ਹੈ, ਵਿੱਚ ਪਾ ਕੇ। ਅਤੇ ਬਾਅਦ ਵਿੱਚ ਟਾਈਮ ਨੋਟ ਕਰੋ ਕਿੰਨਾ ਟਾਈਮ ਲੱਗਦਾ ਉਹਨਾਂ ਨੂੰ ਆਪਸ ਦੇ ਵਿੱਚ ਆਪ ਹੀ ਘੁਲਣ ਲਈ, ਠੀਕ ਹੈ, ਕਿੰਨਾ ਟਾਈਮ ਲੈਂਦੇ ਹੋ। ਅਤੇ ਕੌਣ ਜਲਦੀ ਘੁਲ ਜਾਂਦਾ, ਕਿਹੜਾ ਜਲਦੀ ਨਹੀਂ ਘੁਲਦਾ। ਵਟ ਡੂ ਯੂ observe immediately after the adding the ink drop? What do you observe immediately after adding a drop of honey? How many hours or days does it take for the color of ink to spread evenly throughout the water? ਉਹੀ ਗੱਲ ਕਹਿ ਦਿੱਤੀ ਉਹਨਾਂ ਨੇ ਕਿ observe ਕਰੋ ਕਿ ਇੰਕ ਕਿੰਨੀ ਛੇਤੀ ਘੁੰਮਦੀ, observe ਕਰੋ ਹਨੀ ਕਿੰਨੀ ਛੇਤੀ ਘੁੰਮਦਾ। ਆਪਾਂ ਨੂੰ ਇਹਦੇ ਵਿੱਚ ਇਹ ਪਤਾ ਲੱਗਦਾ ਕਿ ਜਿਹੜਾ ਆਪਣਾ ਇੰਕ ਸੀ ਉਹ ਜਲਦੀ ਘੁਲ ਜਾਂਦਾ ਹੈ, ਜਲਦੀ ਡਿਫਿਊਜ਼ ਕਰ ਜਾਂਦਾ ਵਾਟਰ ਦੇ ਨਾਲ, ਪਰ ਜਿਹੜਾ ਹਨੀ ਸੀ ਉਹ ਜਲਦੀ ਡਿਫਿਊਜ਼ ਨਹੀਂ ਕਰਦਾ ਪਿਆ ਸੀ। ਇਸ ਐਕਟੀਵਿਟੀ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਪਿਆ ਕਿ ਜਿਹੜੀ ਹਰੇਕ ਜਿਹੜਾ ਮੈਟਰ ਹੁੰਦਾ ਜਾਂ ਹਰੇਕ ਕੋਈ ਵੀ ਪਾਰਟੀਕਲ ਜਾਂ ਕੋਈ ਵੀ ਥਿੰਗ ਹੁੰਦੀ ਹੈ, ਉਹਨਾਂ ਦੀ ਡਿਫਿਊਜ਼ਨ ਰੇਟ, ਉਹਦੀ ਜਿਹੜੀ ਡਿਫਿਊਜ਼ਨ ਰੇਟ ਹੁੰਦੀ ਉਹਦੀ ਫਿਜ਼ੀਕਲ ਜਾਂ ਕੈਮੀਕਲ ਪ੍ਰੋਪਰਟੀਜ਼ 'ਤੇ ਡਿਪੈਂਡ ਕਰਦੀ। ਜ਼ਰੂਰੀ ਨਹੀਂ ਹੈ ਕਿ ਹਰੇਕ ਚੀਜ਼ ਦੂਸਰੇ ਨਾਲ ਜਲਦੀ ਘੁਲੇ ਜਾਂ ਦੇਰ ਨਾਲ ਘੁਲੇ, ਠੀਕ ਹੈ। ਡਿਪੈਂਡਿੰਗ ਅਪੋਨ ਦੇਅਰ ਪ੍ਰੋਪਰਟੀਜ਼, ਉਹ ਆਪਣੇ ਹਿਸਾਬ ਨਾਲ ਹੀ ਘੁਲਦੀ ਹੁੰਦੀ ਹੈ, ਡਿਫਿਊਜ਼ਨ ਕਰਦੀ ਹੈ, ਠੀਕ ਹੈ। ਐਕਟੀਵਿਟੀ ਨੰਬਰ 1.5, ਡ੍ਰੌਪ ਆ ਕ੍ਰਿਸਟਲ ਆਫ ਕਾਪਰ ਸਲਫੇਟ ਔਰ ਪੋਟਾਸ਼ੀਅਮ ਪਰਮੈਂਗਨੇਟ। ਕਾਪਰ ਸਲਫੇਟ ਵੀ ਆਪਣੇ ਤੋਂ ਇੱਕ ਟੈਂਗ ਹੀ ਤਰ੍ਹਾਂ, ਜਿੱਦਾਂ ਮੈਂ ਤੁਹਾਨੂੰ ਦੱਸਦਾ ਪਿਆ ਸੀ, ਟੈਂਗ ਹੁੰਦਾ ਜਿੱਦਾਂ ਆਪਣੇ ਕੋਲ, ਇਸ ਸਕਾਈ ਬਲੂ ਇਨ ਕਲਰ ਹੁੰਦਾ, ਤੁਹਾਡੇ ਤੋਂ ਇਹਦੇ ਕ੍ਰਿਸਟਲਸ ਹੁੰਦੇ ਆ, ਠੀਕ ਹੈ। ਪੋਟਾਸ਼ੀਅਮ ਪਰਮੈਂਗਨੇਟ ਦੇ ਵੀ ਆਪਣੇ ਤੋਂ ਕ੍ਰਿਸਟਲਸ ਹੁੰਦੇ ਆ। ਇਨਟੂ ਅ ਗਲਾਸ ਆਫ ਅ ਹੌਟ ਵਾਟਰ ਐਂਡ ਅਨਦਰ ਕੰਟੇਨਿੰਗ ਕੋਲਡ ਵਾਟਰ, ਠੀਕ ਹੈ। 2 ਬੀਕਰਸ ਲੈਣੇ, ਇੱਕ ਦੇ ਵਿੱਚ ਗਰਮ ਪਾਣੀ ਹੋਣਾ ਚਾਹੀਦਾ, ਇੱਕ ਵਿੱਚ ਠੰਡਾ ਪਾਣੀ ਹੋਣਾ ਚਾਹੀਦਾ। ਦੋਨਾਂ ਦੇ ਵਿੱਚ ਆਪਾਂ ਲੈਟ ਅਸ ਸਪੋਜ਼ ਪੋਟਾਸ਼ੀਅਮ ਪਰਮੈਂਗਨੇਟ ਘੋਲ ਦਿੱਤਾ। ਜਿਹੜਾ ਗਰਮ ਪਾਣੀ ਹੋਣਾ ਨਾ, ਉਹਦੇ ਵਿੱਚ ਪੋਟਾਸ਼ੀਅਮ ਪਰਮੈਂਗਨੇਟ ਜਲਦੀ ਘੁਲ ਜਾਣਾ, ਬਟ ਜਿਹੜਾ ਠੰਡਾ ਹੋਣਾ ਉਹਦੇ ਵਿੱਚ ਆਪਣੇ ਕੋਲ ਪੋਟਾਸ਼ੀਅਮ ਪਰਮੈਂਗਨੇਟ ਜਲਦੀ ਨਹੀਂ ਘੁਲਣਾ, ਠੀਕ ਹੈ। ਫਰੋਮ ਦਾ ਅਬਵ 3 ਐਕਟੀਵਿਟੀਜ਼ ਵੀ ਕਨਕਲੂਡ ਦੀ ਫੋਲੋਇੰਗ। ਹੁਣ ਆਪਾਂ ਕਨਕਲੂਡ ਕਰਦੇ ਹਾਂ ਤਿੰਨਾਂ ਨੂੰ ਇਕੱਠਾ ਹੀ। Particles of a matter are continuously moving, that is they possess what we call kinetic energy। ਜਿਹੜੀ ਪਾਰਟੀਕਲ ਆਫ ਮੈਟਰ ਹੁੰਦਾ, ਕੋਈ ਵੀ ਪਾਰਟੀਕਲ ਆਫ ਮੈਟਰ ਲੈ ਲਓ, ਆਪਣਾ ਫੋਨ ਹੈ ਕਿਤੇ, ਇਹਦੇ ਵਿੱਚ ਵੀ ਜਿਹੜੇ ਪਾਰਟੀਕਲਸ ਹੁੰਦੇ ਉਹ ਕੰਟੀਨਿਊਸਲੀ ਮੂਵ ਕਰਦੇ ਰਹਿੰਦੇ ਪਏ ਆ, ਠੀਕ ਹੈ। ਅਤੇ ਕੰਟੀਨਿਊਸਲੀ ਮੂਵ ਜਦੋਂ ਕੋਈ ਵੀ ਚੀਜ਼ ਕਰਦੀ ਹੈ, ਅਤੇ ਕੋਈ ਵੀ ਚੀਜ਼ ਅਗਰ ਮੂਵ ਕਰਦੀ ਪਈ, ਆਪਾਂ ਨੂੰ ਪਤਾ ਹੁੰਦਾ ਉਹਦੇ ਵਿੱਚ ਕਿਨੈਟਿਕ ਐਨਰਜੀ ਆਉਣੀ ਹੀ ਆਉਣੀ ਹੈ। ਐਜ਼ ਦੀ ਟੈਂਪਰੇਚਰ ਰਾਈਜ਼ਿਜ਼ ਦਾ ਪਾਰਟੀਕਲਸ ਮੂਵਸ ਫਾਸਟਰ। ਹੁਣ ਜਦੋਂ ਵੀ ਆਪਣਾ ਕੋਈ ਵੀ ਕਿਸੇ ਵੀ ਚੀਜ਼ ਦਾ ਟੈਂਪਰੇਚਰ ਰਾਈਜ਼ ਕਰੂਗਾ, ਉਹਦੇ ਪਾਰਟੀਕਲਸ ਹੋਰ ਵੀ ਤੇਜ਼ ਮੂਵ ਕਰਨਗੇ, ਠੀਕ ਹੈ, ਯਾਦ ਰੱਖਿਓ ਹਮੇਸ਼ਾ।
So we can say that with the increase in temperature, the kinetic energy of the particle also increases. ਜਿੱਦਾਂ ਹੀ ਆਪਾਂ temperature increase ਕਰਦੇ ਹਾਂ, ਆਪਣੀ kinetic energy ਵੀ increase ਹੋ ਜਾਂਦੀ ਹੈ. In the above three activities we observe that the particles of matter intermix on their own with each other. ਹੁਣ ਆਪਾਂ ਤਿੰਨਾਂ ਦੇ ਵਿੱਚ ਇਹੀ ਦੇਖਿਆ ਸੀ ਕਿ ਉਹ ਆਪਸ ਦੇ ਵਿੱਚ ਇੰਟਰਮਿਕਸ ਆਪੇ ਹੀ ਹੋਈ ਜਾਂਦੇ ਪਏ ਸੀ. ਜਿੱਦਾਂ ਅਗਰ ਆਪਾਂ ਅਗਰਬੱਤੀ ਲਾਈ ਸੀ, ਅਗਰਬੱਤੀ ਨੂੰ ਬਰਨ ਕੀਤਾ, ਉਹਦੇ ਜਿਹੜੇ ਪਾਰਟੀਕਲ ਸੀ ਉਹ ਹਵਾ ਨਾਲ ਮਿਕਸ ਹੋਈ ਜਾਂਦੇ ਪਏ ਸੀ. ਇੱਦਾਂ ਹੀ ਜਿਹੜੀ ਇੰਕ ਸੈਕਿੰਡ ਐਕਟੀਵਿਟੀ ਦੇ ਵਿੱਚ ਇੰਕ ਸੀ ਪਾਣੀ ਦੇ ਨਾਲ ਮਿਕਸ ਹੋ ਗਈ ਸੀ, ਬਾਅਦ ਵਿੱਚ ਹਨੀ ਵੀ ਪਾਣੀ ਦੇ ਨਾਲ ਮਿਕਸ ਹੋ ਗਿਆ ਸੀ. ਥਰਡ ਦੇ ਵਿੱਚ ਆਪਾਂ ਦੇਖਿਆ ਸੀ ਕਾਪਰ ਸਲਫੇਟ ਜਾਂ ਪੋਟਾਸ਼ੀਅਮ ਪਰਮੈਂਗਨੇਟ ਆਪਣੇ ਆਪ ਹੀ ਪਾਣੀ ਦੇ ਨਾਲ ਮਿਕਸ ਹੋ ਚੁੱਕਾ ਸੀ. they do so getting by into a spaces in between the particles. ਇਹ ਤਾਂ ਆਪਾਂ ਨੂੰ ਵੀ ਪਤਾ ਹੈ ਕਿ ਜਿਹੜੇ ਪਾਣੀ ਦੇ ਪਾਰਟੀਕਲ ਸੀ ਜਾਂ ਹਵਾ ਦੇ ਪਾਰਟੀਕਲ ਸੀ, ਉਹਨਾਂ ਦੇ ਸਪੇਸਿਸ ਜਿਹੜੀ ਵਿੱਚ ਸੀ, ਉਹਨਾਂ ਦੇ ਵਿੱਚ ਆਪਣੀ ਜਗ੍ਹਾ ਬਣਾ ਲੈਂਦੇ ਪਏ ਸੀ ਉਹ ਸਾਰੇ ਜਿਹੜੇ ਵੀ ਘੁਲਦੇ ਪਏ ਸੀ ਉਹਨਾਂ. This intermixing of particles of different types of matter on their own is called the diffusion. ਆਪਣੇ ਆਪ ਹੀ ਜਿਹੜੀ ਮਿਕਸਿੰਗ ਹੋਣੀ ਪਾਰਟੀਕਲਸ ਦੀ, ਇਹਨੂੰ ਡਿਫਿਊਜ਼ਨ ਆਪਾਂ ਕਹਿੰਦੇ ਵੈਸੇ. ਮੈਂ ਪਿੱਛੇ ਵਰਡ ਹੀ ਵੀ ਯੂਜ਼ ਕਰਦਾ ਵੈਸੇ ਥੋੜੀ ਦੇਰ ਤੋਂ, ਡਿਫਿਊਜ਼ਨ. ਠੀਕ ਹੈ, ਕੋਈ ਵੀ ਚੀਜ਼ ਇੱਕ ਦੂਜੇ ਨਾਲ ਜਦੋਂ ਘੁਲਦੀ ਹੈ ਉਹਨੂੰ ਆਪਾਂ ਡਿਫਿਊਜ਼ਨ ਕਹਿੰਦੇ ਪਏ. ਵੀ ਆਲਸੋ ਅਬਜ਼ਰਵ ਦੈਟ ਦੀ ਹੀਟਿੰਗ ਡਿਫਿਊਜ਼ਨ ਬਿਕਮ ਫਾਸਟਰ. ਜਦੋਂ ਆਪਾਂ ਹੀਟ ਕਰ ਦਿੰਦੇ ਕਿਸੇ ਵੀ ਚੀਜ਼ ਨੂੰ ਤਾਂ ਡਿਫਿਊਜ਼ਨ ਹੋਰ ਤੇਜ਼ ਹੋ ਜਾਂਦੀ ਹੈ. ਠੀਕ ਹੈ, ਵਾਈ ਡਜ਼ ਦਿਸ ਹੈਪਨ? ਇਹ ਕਿਉਂ ਹੁੰਦੀ? ਕਿਉਂਕਿ ਇਹਨਾਂ ਦੀ ਕਿਨੈਟਿਕ ਐਨਰਜੀ ਵੱਧ ਜਾਂਦੀ. ਕਿਨੈਟਿਕ ਐਨਰਜੀ ਵਧਣ ਨਾਲ ਉਹ ਈਜ਼ੀਲੀ ਆਪਣੇ ਆਪ ਨੂੰ ਡਿਫਿਊਜ਼ ਕਰ ਪਾਉਂਦੇ ਆ. Okay, that's enough for today. We will continue this chapter next time for the next time.